क्या कर रहे हो? मैं क्रीम ला रहा हूँ। मम्मी कहते मॉइस्चराइजर ला ला, मेरे इदा ना स्किन ना फिर होंगी ना ड्राई हो जाती ज्यादा। हेलो मैम, अभी पानी के फड़े हाथ से मैं ब्रश कर रही थी इसलिए ना। तो ब्रश में पानी भी जाते ब्रश में ब्रश करते हैं। मेरी आदत है पानी पी के थोड़ा जो सफाई करनी है। कहाँ की? गले की। अच्छा अच्छा सही। आर यू एक्साइटेड? ठीक है, मतलब अभी तक थोड़ा डर भी लग रहा पर मैं के चल है कि पहली बार वो करना ना प्लेन च बहना है, फिर कोई नाल मिल ही जाए तो चलो देखांगे होना की होंगे हूं। सारे ने मिलांगे जुलांगे तो बस एयरपोर्ट पहली बार दिखाऊंगा मैं। आज अट्टे मुंडे ही टोर है पूरी। और है हम पूरा रेडी होके दिखाऊंगा तो आपको कितना लग रहा है। चलो प्रियंका तो हम दिखाना, लेकिन आती भी नहीं हो गया तैयार और बस चश्मा लाना रह गया। तो मेनू प्रियंका थोड़ी धुंधली दिख रही है पर कोई ना, प्रियंका तो प्रियंका ही है ना। दिल से हम बहुत अमीर है और अभी बात से भी लग रहे हैं। आज दे आज मुंडा गोरा लगता। यही मैं क्या ही सुंदरी बहुत है की करना की किधर ही खूबसूरती कभी कभी आंदी है जदों अपन ना लिए जदों ना लिए उदों आंदी। सही बात, बिल्कुल सही। अब समझ लो जिज में थोड़ा सोना नहीं लग रहा तो उधर में नाता नहीं है। ताडा की नाम? मैं ना बोरी। ताडा की नाम है? कुलदीप कौर। नाम भी तगड़ा ही है। अम्मी आज कलोल के ये दसो है कलोला क्यों आज स्ट्राइक हो गई वो भी स्पेशली जो की गवर्नमेंट सर्विस करते पे ने उन्होंने स्ट्राइक हो गई ते की हो गई पन बस हो गई कैंसल कैंसल हो गई। कल ही स्ट्राइक हुई थी आज कैंसल साड़ी हो गई। ठीक है वो स्ट्राइक हो गई ते पनबस दिया ऐदा पनबस दी सर्विस वधिया हुंदी पर हुण देखो जो होना से हो गया फिर अही मिन तुरंत ही एकदम इंडो कैनेडियन दी कराई हुई है। ठीक है ते 2 घंटे साड़े को रह गए हुण अही इंडो कैनेडियन दी बुक करके हटे हैं पूरी सर्विस एंड बस। ठीक है पर इन्हां दा एक फायदा है कि उन्होंने सानू घरों चक लेना मिन दसूए चक लेना। ठीक है दसूए चक के सीधा जलंधर कैब च जाना ते कैब दे नाल फिर कैब च उत्थे पहुंचा के फिर ही बस तो सीधा दिल्ली जावांगे। ठीक है तो ये कलोल सीगी पर चलो बच गए। मम्मी अब तक टेंशन जी है वैसे सारे पेपर्स पूपर संभाल रहे ने। ठीक है तो मम्मी बेचारे अभी तक तैयार नहीं पर चलो नहा नू ले है ना मम्मी आई नी काका आगे सब कुछ करके रेडी हो चुके हैं तो सब कुछ हो गया है तो बस हम मम्मी नू करते सारे रेडी हो गए। आ बड़े भाजी आ चुके ने। ठीक है सानू असिस्ट करन साडे करन ते आ अपना मेरा मुंडा या मेरा दोस्त नहीं मुंडा या मेरा दोस्त जो मर्जी जो मर्जी तुम तो खा गए भाई मैं तो आ मेरा दोस्त है और आ देखो हम तंग करना आ गए खत्म। आई वांट योर पासवर्ड एंड कॉपीज। सॉरी टू से आई डोंट हैव इट। व्हाई यू डोंट हैव ब्रो? आई हैव इट। ये बंदे नु मैं भी अपने हाथों मिठाइयां खिलाईयां ले फिर इन्हें फड़ लिया भाई तू ले ले तन्नू थोड़ा मना करना। आ की कीता मैं आ नहीं आ मैं नहीं कीता एदा कुछ समझ नहीं होया किदा ये समझ नहीं आई होया किदा तेनू पता है सारे मिठा मुंह करो जो भी साडा व्लॉग देते ने। ठीक है क्योंकि बधाइयां साडे घर आईयां ने। ठीक है ते प्रियंका तैयार नहीं हुई तो अपनी शक्ल नहीं दिखाती क्योंकि फिर ठीक है तैयार है चल फिर। ठीक है ते बधाइयां मुंह करो बधाई बधाई करो ते मुंह मिठा करो मुंह मिठा औखा तेरा रहन दे वड्डे चरूड़ियां दा करोंगे मैं की करां तेरे नाल जाना ही ना उत्थे मैं प्लास्टर सर्जरी करौनी पहला मेरा पार्ट ऑफ करदा ही जेड़ी पहली तनखा मिलनी तेनू कोई ना वड्डे हाय नी आ जाओ हाय नी ਯਾ ਮੈਂ ਹੁਣ ਖੁਸ਼ ਰਹੋ ਖੁਸ਼ ਹੋ ਜਾਓ ਹੁਣ ਸਭ ਕੁਝ ਹੋ ਗਿਆ ਖੁਸ਼ ਹੋ ਜਾਓ ਹੱਸੋ ਤੇ ਨਹੀਂ ਨਹੀਂ ਵੂਮਨ ਕਰਕੇ ਹੀ ਕਰੋ ਵੂਮਨ ਨਹੀਂ ਨਹੀਂ ਹੀ ਕਰਕੇ ਕਰਦੇ ਫਿਰ ਤਾਂ ਇਹ ਪਹਿਲਾਂ ਕਿਵੇਂ ਹੈ
ਸਾਰਿਆਂ ਨੂੰ ਬਾਏ ਕਰਦਾ ਹੈ ਤੇ ਵੈਸੇ ਥੋੜਾ ਇਮੋਸ਼ਨਲ ਮਾਹੌਲ ਹੋ ਗਿਆ ਮੰਮੀ ਆ ਵੀ ਰੋਣ ਲੱਗ ਗਿਆ ਤੇ ਇਨੋ ਕੈਨੇਡਾ ਮੇਰੇ ਨਾਲ ਜਾਣਾ ਹੈ ਕਾਕੇ ਨੇ ਬੀਬੀ ਤੁਸੀਂ ਮੈਨੂੰ ਇੱਥੇ ਕਿਸੀ ਕਰਤੀ ਹੈ ਆਦੇ ਵਿਚਾਰੇ ਸਾਰੇ ਰੋਣਾ ਲੱਗੇ ਹੋਏ ਚਲੋ ਮੈਂ ਚੱਲਦਾ ਤੁਸੀਂ ਹੋਰ ਰੋ ਲੈਣਾ ਹਨਾ ਇਹ ਤੇ ਮੇਰੇ ਨਾਲ ਹੀ ਜਾਣਾ ਹੈ ਵੀ ਠੀਕ ਹੈ ਹੁਣ ਗੱਡੀ ਰੈਡੀ ਹੋ ਗਈ ਹੈ ਹੁਣ ਚੱਲਦੇ ਹਾਂ ਠੀਕ ਹੈ ਬਾਏ ਗਾਇਸ ਹਮ ਆਏਂਗੇ ਮੇਰੇ ਭਾਈ ਕੇ ਵਿਆਹ ਮੇ ਹਮ ਆਏਂਗੇ ਮੈਂ ਤੇ ਆਈ ਵੀਡੀਓ ਦੇਖਿਆ ਕਰਨੀ ਜਦੋਂ ਯਾਦ ਆਣੀ ਨਹੀਂ ਤੇ ਫੋਨ ਕਰ ਲੈਣਾ ਬਾਏ ਤੂੰ ਆਪਣੀ ਸੈੱਟ ਕਰ ਲਈ ਦੂਜੀ ਨਾ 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 ਇਹ ਕੰਮ ਨੀ ਕਰੀ ਦੇ ਕੋਈ ਗੱਲ ਨੀ ਭੈਣ ਕਰ ਲਾਂਗੇ ਗਜਬ ਟੂਬੀ ਵਾਜ ਆਦਮੀ ਹਾਂ ਉਹ ਤੂੰ ਕਰ ਲੈ ਉਹ ਤੈਨੂੰ ਫਰੀਡਮ ਹੈਗੀ ਉਹ ਨੀ ਅਸੀਂ ਛੇੜਦੇ ਬਾਈ ਮੈਂ ਤੈਨੂੰ ਦੱਸਦਾ ਮੈਂ ਰੋਣ ਹਲਕਾ ਹੋਣ ਹੀ ਵਾਲਾ ਸੀ ਮੈਂ ਕੰਟਰੋਲ ਕਰ ਲਿਆ ਸੀ ਠੀਕ ਹੈ ਬਸ ਥੋੜਾ ਆਰਾਮ ਨਾਲ ਕੀਤਾ ਕੰਮ ਮੈਂ ਕਿਹਾ ਕਿ ਕੰਟਰੋਲ ਬੇਬੀ ਕੰਟਰੋਲ ਜਦੋਂ ਰੋਮਾਂਟਿਕ ਫਿਲਮ ਆਉਂਦੀ ਉਦੋਂ ਰੋਣਾ ਨਿਕਲ ਜਦੋਂ ਵੀ ਛੋਟਾ ਪੈਂਦਾ ਉਹਨਾਂ ਦਾ ਤੇ ਅਸੀਂ ਕੀ ਕਹਿੰਦੇ ਬਸ ਇੰਡੋ ਕੈਨੇਡੀਅਨ ਦੀ ਜੋ ਸ਼ੇਅਰਡ ਕੈਬ ਆਣੀ ਨਾ ਉਹਦਾ ਵੇਟ ਕਰਦੇ ਪਏ ਹਾਂ ਉਹਨੇ ਫਿਰ ਦੱਸੂਗਾ ਚੱਕ ਕੇ ਸਿੱਧਾ ਜਲੰਧਰ ਲੈ ਕੇ ਜਾਣਾ ਤੇ ਹੁਣ ਸਾਨੂੰ ਡਰ ਹੈ ਕਿ ਸਾਨੂੰ ਛੱਡ ਕੇ ਨਾ ਚੱਲ ਜਾਣ ਪਹਿਲਾਂ ਹੀ ਕਲੋਲਾਂ ਹੋ ਰਹੀਆਂ ਪੂਰੇ ਦਿਨ ਤੋਂ ਹਨਾ ਬਸ ਉਹਦਾ ਵੇਟ ਕਰਦੇ ਹਾਂ ਤੇ ਅੱਗੇ ਦੇਖਦੇ ਹਾਂ ਦੇਖੋ ਇਹਦੇ ਥੱਲੇ ਖੜੇ ਕਿ ਸਾਨੂੰ ਧੁੱਪ ਨਾ ਲੱਗੇ ਤੇ ਆ ਮੇਰਾ ਫਿਰ ਮੇਰਾ ਪਿਆਰਾ ਕਾਕਾ ਮੇਰੇ ਕੋਲ ਖੜਾ ਇਹਨਾਂ ਨੂੰ ਅਸੀਂ ਲੇਬਰ ਲਈ ਰੱਖਿਆ ਹੈ ਅੱਜ ਤੱਕ ਮੈਂ ਨਾ ਵੈਸੇ ਮੇਰਾ ਇੱਕ ਹੀ ਦੋਸਤ ਸੀ ਵੈਸੇ ਸਭ ਤੋਂ ਵਧੀਆ ਉਹ ਸ਼ਿਮਾਨ ਸੀ ਜੋ ਨਾ ਹਰ ਇੱਕ ਮੋੜ ਤੇ ਮੇਰਾ ਇਹਨੇ ਸਾਥ ਦਿੱਤਾ ਇਸ ਮੁੰਡੇ ਨੇ ਤੇ ਕੀ ਕਮਾਂ ਬਸ ਇਹ ਮੇਰਾ ਬੈਸਟ ਫਰੈਂਡ ਹੈ ਹਮੇਸ਼ਾ ਰਹੇਗਾ ਬੈਸਟ ਫਰੈਂਡ ਮੇਰਾ ਹਮੇਸ਼ਾ ਇਹਨੂੰ ਇੱਕ ਕਾਲ ਕਰੋ ਨਾ ਤੁਰੰਤ ਆ ਜਾਂਦਾ ਜੀ ਹਮੇਸ਼ਾ ਮਦਦ ਕਰਦਾ ਜੀ ਮੇਰਾ ਪਰ ਚਲੋ ਬੈਸਟ ਆਫ ਲੱਕ ਯਾਰ ਮੇਰਾ ਇਹ ਤੱਕ ਸਾਥ ਦੇਣ ਦੇ ऐसे में बड़ा सख्त लौंडा हूँ लेकिन यार यहाँ में पिघल हूँ असि बैठ चुके हैं अपनी इंडो कैनेडियन च सू सची ये लगा है कि अज तो औखा ही है भाई परमात्मा साढ़े टेस्ट लै रहा पर रैली परमात्मा ने साडा पूरा साथ दिता हर चीज बहुत वधिया हुई है हूँ असि रुके सी ते ना दो साडे को ऑप्शन सी आई कहिंदे पूरे रेस्टोरेंट च जाइए या असि सबवे जाइए या तीसरा ऑप्शन भी सी जो बर्गर किंग सी आई बर्गर किंग गए ਇਹ ਕਿਹਾ ਚਲੋ ਇੱਧਰੋਂ ਟਰਾਈ ਕਰਦੇ ਕਿ ਕਿੱਥੇ ਆਈ ਨਹੀਂ ਸੀ ਕਦੇ ਕਰਕੇ ਵੀ ਲਿਸਟ ਆਇਆ ਹੈਗਾ ਹੈ ਨਾ ਲੈਟਸ ਗੋ ਐਂਡ ਵਾਚ ਵਾਟ ਟੂ ਡੂ ਕਿ ਇਹਾਂ 'ਤੇ ਦੇਖਦੇ ਹਾਂ ਕੀ ਮੰਗਾਉਣਾ ਉਹਨਾਂ ਨਾ ਅਸੀਂ ਅਸੀਂ ਸੋਚਿਆ ਸੀ ਅਸੀਂ ਨਾ ਕੋਲਡ ਡਰਿੰਕ ਪੀਵਾਂਗੇ ਬਟ ਕੀ ਹੋਇਆ ਕਿ ਸਾਡਾ ਸਰੀਰ ਨਾ ਥੋੜ੍ਹਾ ਠੰਡਾ ਸੀਗਾ ਅਤੇ ਅਸੀਂ ਕੀ ਕੀਤਾ ਹੁਣ ਅਸੀਂ ਕੌਫੀ ਲੈ ਲਈ ਨਾਲ ਠੀਕ ਹੈ ਇਹਨਾਂ ਨੂੰ ਥਕਾਵਟ ਵੀ ਹੋਈ ਅਤੇ ਗਰਮ ਚੀਜ਼ ਖਾਵਾਂਗੇ ਥਕਾਵਟ ਘੱਟ ਹੁੰਦੀ ਸਭ ਕੁਛ ਸਰੀਰ ਵੀ ਵਧੀਆ ਰਹਿੰਦਾ ਅਤੇ ਹੁਣ ਅਸੀਂ ਦੇਖੋ ਕੌਫੀ ਕੈਪੇਚੀਨੋ ਕਰਾ ਲਈ ਇਹਦੇ ਨਾਲ ਫਰਾਈਜ਼ ਕਰਾ ਲਏ ਅਤੇ ਮੰਮੀ ਨੇ ਭੁੱਖ ਲੱਗੀ ਤਾਂ ਪਹਿਲਾਂ ਹੀ ਖਾਣ ਲੱਗੇ ਹੁਣ ਫਿਰ ਬਸ ਰੁਕੀ ਸੀ ਅਤੇ ਹੁਣ ਬਸ ਥੋੜ੍ਹਾ ਜਿਹਾ ਫਰੈਸ਼ ਹੋ ਜਾਈਏ ਸਭ ਕੁਛ ਕਰੀਏ ਅਤੇ ਹੁਣ ਹਵੇਲੀ ਰੁਕੇ ਸੀ ਆਈ ਥਿੰਕ ਇਹ ਪਾਣੀਪਤ ਦੇ ਕੋਲ ਹੈ ਕੋਲ ਵਾਲੇ 'ਤੇ ਵੈਸੇ ਤੁਸੀਂ ਮੇਰੀ ਅੱਖਾਂ ਵੱਲ ਦੇਖ ਕੇ ਜਾਣ ਸਕਦੇ ਮੈਂ ਥੱਕਿਆ ਬਹੁਤ ਹੈ ਨਾ ਸੁੱਤਾ ਮੈਂ ਕੁਛ ਅਤੇ ਬਸ ਹੁਣ ਥੋੜ੍ਹਾ ਜਿਹੀ ਮੈਂ ਦੋਸਤਾਂ ਤੋਂ ਗਾਲਾਂ ਖਾ ਕੇ ਹਟਿਆ ਉਹ ਤਾਂ ਮੈਂ ਤੁਹਾਨੂੰ ਬਾਅਦ 'ਚ ਥੋੜ੍ਹਾ ਬਹੁਤਾ ਦੱਸਾਂਗਾ ਮੰਮੀ ਇੱਥੇ ਸਾਫ਼ ਸੁਥਰਾ ਵੇ ਬਹੁਤ ਹੈ ਨਾ ਕੰਮ ਪੂਰਾ ਸਾਫ਼ ਸੁਥਰਾ ਇੰਨਾ ਸੋਹਣਾ ਤੁਹਾਨੂੰ ਥੋੜ੍ਹਾ ਵਿਊ ਦਿਖਾਉਂਦਾ ਵਿਊ ਹੈ ਦੇਖੋ ਕਿੰਨਾ ਸੋਹਣਾ ਵਿਊ ਹੈ ਸਾਰਾ ਮਸਤ ਹੈ ਕੰਮ ਚਾਹ ਪੀਣੀ ਮਤਲਬ ਕਿਉਂ ਸੁਸਤੀ ਜਿਹੜੀ ਅੱਖਾਂ ਬੰਦ ਹੋ ਰਹੀਆਂ ਅਤੇ ਚਾਹ ਬੈਸਟ ਹੈ ਔਰ ਇੰਡੀਆ ਲਈ ਚਾਹ ਸਭ ਤੋਂ ਇੰਪੋਰਟੈਂਟ ਹੈ ਯੂ ਨੋ ਇਟ ਮੈਨ ਯੂ ਨੋ ਇਟ ਹੁਣ ਵੈਸੇ ਲਾਈਨ ਤਾਂ ਲੰਬੀ ਲੱਗੀ ਹੈ ਪਰ ਚਲੋ ਵੇਟ ਤਾਂ ਕਰਨਾ ਪੈਣਾ ਹੀ ਹੈ ਅੱਛਾ ਇਹ ਦੱਸੋ ਮੰਮੀ ਅੱਛਾ ਸਵਾਦ ਹੈ ਨਹੀਂ ਠੀਕ ਹੈ ਸੱਚੀ ਠੀਕ ਹੈ ਮਤਲਬ ਕਿ ਸਾਨੂੰ ਦੀ ਘਰ ਦੀ ਚਾਹ ਸਵਾਦ ਲੱਗਦੀ ਜਿਸ 'ਚ ਅਸੀਂ ਆਪਣੇ ਖੁਦ ਦੇ ਮਸਾਲੇ ਤੜਕੇ ਫਿਰ ਖੁਦ ਦਾ ਹੱਥ ਨਾਲ ਬਣਾਈ ਹੋਵੇ ਅਤੇ ਹੈਗੀ ਬਾਹਰ ਦੀ ਥੋੜਾ ਪੱਤਾ ਤੇ ਲੱਗਦਾ ਹੀ ਹੈ ਸੁੱਕੇ ਦੁੱਧ ਲੱਗਦੀ ਉਹ ਥੋੜੀ ਛੇਤੀ ਬਣ ਜਾਂਦੀ ਨਾ ਛੇਤੀ ਬਣ ਜਾਂਦੀ ਤੇ ਇਹ ਏਦਾਂ ਹੀ ਕਰਦੇ ਆ ਚੱਲਦਾ ਹੈ ਐਨਰਜੀ ਚਾਹੀਦੀ ਐਨਰਜੀ ਪੱਤੀ ਹੋਣੀ ਚਾਹੀਦੀ ਤੇ ਦੁੱਧ ਹੋਣਾ ਚਾਹੀਦਾ ਬਸ ਚਾਹ ਬਣ ਗਈ ਕਿੱਥੇ ਪੰਜਾਬੀ ਉੱਥੇ ਚਾਹ ਚਾਹ ਸਹੀ ਗੱਲ ਚਾਹ ਇਹ ਬੜੀ ਅੱਛੀ ਬਾਤ ਕਹੀ ਆ ਹੁਣ ਸਾਨੂੰ ਆਂਟੀ ਮਿਲੇ ਸੀ ਠੀਕ ਹੈ ਆਂਟੀ ਨੂੰ ਸਾਡੇ ਤੋਂ ਸਸਤੀ ਟਿਕਟ ਮਿਲ ਗਈ ਤੇ ਇਹ ਹੈਰਾਨ ਹੋ ਗਏ ਸੀ ਆਂਟੀ ਸਸਤੀ ਕਿੱਦਾਂ ਮਿਲ ਗਈ
ਪਰ ਕਈ ਮੈਂ ਹੈਰਾਨ ਹੋ ਗਿਆ ਮੈਂ ਮੇਰੇ ਫਿਰ ਲੱਗ ਕੇ ਜਾ ਜਾਣਾ ਇੱਧਰ ਲਾਹੌਰ ਵੱਲ ਪਰ ਇਹ ਸਰੀ ਜਾਂਦੇ ਵੇ ਤੇ ਮੈਂ ਬ੍ਰੈਂਪਟਨ ਜਾ ਰਿਹਾ ਹਨਾ ਤੇ ਇਹਨਾਂ ਦੀ ਡਾਇਰੈਕਟ ਫਲਾਈਟ ਹੈ ਤੇ ਆਪਣੀ ਕੀ ਕਹਿੰਦੇ ਰੋਕ ਕੇ ਫਲਾਈਟ ਹੈ ਫਿਰ ਵੀ ਸਾਡੀ ਮਹਿੰਗੀ ਹੈ ਇਹਨੂੰ ਕਹਿੰਦੇ ਕਲੋਲ ਹੋਣਾ ਪਰ ਕੋਈ ਨਾ ਹੁੰਦਾ ਰਹਿੰਦਾ ਬਸ ਰੁਕਦੀ ਹੈ ਉਹ ਸਿਰਫ ਅੱਧੇ ਘੰਟੇ ਲਈ ਰੁਕਦੀ ਹੈ ਇੱਕ ਲੋਕੇਸ਼ਨ ਲਈ ਔਰ ਜੋ ਮੇਰੀ ਬੱਸ ਸੀ ਉਹ ਸਿਰਫ ਦੋ ਵਾਰੀ ਰੁਕਣੀ ਹੈ ਇੱਕ ਕੀ ਕਹਿੰਦੇ ਸਾਡੇ ਮੈਂ ਇੱਕ ਇੱਥੇ ਰੁਕੀ ਇੱਕ ਅੰਬਾਲਾ ਰੁਕੀ ਉਹਦੇ ਨਾਲ ਜਿੱਥੇ ਬਰਗਨ ਕਿੰਗ ਤੇ ਇੱਕ ਰੈਸਟੋਰੈਂਟ ਹੈ ਨਾਲ ਉੱਪਰ ਸਬਵੇ ਹੈ ਤੇ ਇੱਕ ਸਿੱਧਾ ਹਵੇਲੀ ਰੁਕਦੀ ਹੈ ਇੱਥੇ ਤੇ ਹਵੇਲੀ ਕਿਹੜੀ ਹੈ ਮੈਂ ਪਤਾ ਮੇਰੇ ਹਿਸਾਬ ਨਾਲ ਪਾਣੀਪਤ ਦੇ ਕੋਲ ਜਿਹੜੀ ਹਵੇਲੀ ਹੈ ਨਾ ਉਹ ਵਾਲੀ ਹਵੇਲੀ ਹੈ ਤੇ ਆਹ ਬਸ ਦੋ ਜਗ੍ਹਾ ਰੁਕਣੀਆਂ ਤੇ ਸਿੱਧਾ ਫਿਰ ਆਹ ਜਲੰਧਰ ਹੀ ਲਾਉਣਾ ਇਹਨੇ ਤਿੰਨ ਸਾਢੇ ਤਿੰਨ ਘੰਟੇ 'ਚ ਪਹੁੰਚਾ ਦੇਣਾ ਤੇ ਉਹ ਗੱਲ ਹੋਣੀ ਹੁਣ ਚਾਹ ਵੀ ਨਾਲ ਨਾਲ ਪੀ ਜਾ ਰਹੇ ਤੇ ਨਾਲ ਦੱਸੀ ਵੀ ਜਾ ਰਹੇ ਛੇਤੀ ਛੇਤੀ ਸਾਡੀ ਬੱਸ ਇੰਨੀ ਲੰਬੀ ਬੱਸ ਹੈ ਨਾ ਇਹ ਦੂਜਿਆਂ ਨਾਲੋਂ ਇੰਨੀ ਲੰਬੀ ਬੱਸ ਹੈ ਨਾ ਤੇ ਐਕਸਟਰਾ ਸੀਟਾਂ ਵੀ ਇੱਥੇ ਹੈਗੀਆਂ ਤੇ ਬਾਈ ਜਦੋਂ ਚੱਲਦੀ ਹੈ ਨਾ ਤੇ ਜਦੋਂ ਮੁੜਦੀ ਹੈ ਡਰ ਹੀ ਲੱਗਦਾ ਬਾਈ ਚਲਾਉਣ ਵਾਲੇ ਦੀ ਵੀ ਹਿੰਮਤ ਹੀ ਹੈ ਭਾਈ ਸਾਹਿਬ ਭੀੜ ਦੇਖੋ ਭਾਈ ਭੀੜ ਤਾਂ ਦੇਖੋ ਓ ਭਰਾਵਾ ਅੰਤਾਂ ਦੀ ਭੀੜ ਹੈ ਬਾਈ ਅੱਜ ਪਹੁੰਚ ਚੁੱਕੇ ਹਾਂ ਸਮਾਨ ਸਾਰਾ ਅਸੀਂ ਇਹਦੇ ਉੱਤੇ ਰੱਖਤਾ ਹੈ ਤੇ ਪੂਰੇ ਟਾਈਮ ਸਿਰ ਕੰਮ ਹੋ ਰਿਹਾ ਸਾਰਾ ਤੇ ਅੱਗੇ ਦੇਖਦੇ ਹਾਂ ਹੁਣ ਅੱਗੇ ਕੀ ਕਰਦੇ ਪਹਿਲੀ ਵਾਰ ਇਹਨੇ ਬੰਦੇ ਦੇਖ ਕੇ ਮੈਂ ਡਰ ਗਿਆ ਅੱਗੇ ਕੀ ਕਵੇ ਤੁਹਾਨੂੰ ਸਹੀ ਗੱਲ ਹੈ ਇਹ ਔਖਾ ਕੰਮ ਹੈ ਸਾਰਾ ਇਹ ਦੇਖੋ ਮੈਂ ਇੱਥੇ ਦੇਖੇ ਜ਼ਿਆਦਾਤਰ ਲੋਕੀ ਸਰਦਾਰ ਨੇ ਜਿਹੜੇ ਬਾਹਰ ਜਾ ਰਹੇ ਜਿੰਨੇ ਜ਼ਿਆਦਾ ਸਰਦਾਰ ਦੇਖੇ ਨਾ ਇੱਥੇ ਬਾਈ ਸਾਹਿਬ ਹੁਣ ਮੈਂ ਆਪਣੇ ਸ਼ਹਿਰ 'ਚ ਨਹੀਂ ਦੇਖ ਸਕਦੀ ਇੰਡੋ ਕੈਨੇਡੀਅਨ ਬੱਸ ਤੇ ਆਹ ਹੈਗੀ ਸਾਡੀ ਭੀੜ ਸਾਰੀ ਭੀੜ ਹੈ ਤੇ ਆਹ ਮੇਰੇ ਮੰਮੀ ਤੇ ਆਹ ਮੇਰੇ ਬੈਗਸ ਲੈਟਸ ਗੋ ਅੰਦਰ ਚੱਲੇ ਹਾਂ ਤੇ ਹੁਣ ਦੇਖਦੇ ਹਾਂ ਕੀ ਹੁੰਦਾ ਤੇ ਵੈਸੇ ਡਰ ਤੇ ਲੱਗਦਾ ਹੋਇਆ ਪਹਿਲੀ ਵਾਰ ਜਾਣਾ ਮੇਰੇ ਮੰਮੀ ਕਾਕਾ ਉਹ ਕਾਕਾ ਮੇਰੇ ਮੰਮੀ ਬਾਏ